मंच उपर सुशोभित प्रबुद्ध शख्सियतां मौजूदा मुखी व्यापार नाम सिंह जी खालसा अते समूह संगत वाहिगुरु जी का खालसा वाहिगुरु जी की फतेह। डॉक्टर सतेंद्र सिंह जी ने जिथों अपनी गल समाप्त की सी मैं उतों ही अगे शुरू करनी चाहवागा। इन्होंने दसिया दमतमिन टकसाल के अध्यात्मक जीवन बारे, इसे एक कड़ी जी आप कह सकते हैं दमदमिन टकसाल के 13वें मुखी संत ज्ञानी करतार सिंह जी खालसा भिंडरां वाले, वो अपने आप के एक वड्डी मिसाल सी अध्यात्मिक जीवन दे। एक बार साढ़े पिंड की गल है, किसी घर ने अखंड पाठ साहब करवाया, उत्थे बहुत सारे पाठी साहबान आए। उन्होंने एक दमदमिन टकसाल का सिंह से जिहड़ा पाठी सिंह से, ते असी चलो सेवा करते थे चाह पानी की सिंगा की। वो सिंह रौल ला के 12 बजे तक पिया, तो 1:30 बजे लगभग दोबारा उठ के बैठ गया। दोबारा इशनान किया उसने, तो सिमरन करन लग पिया। चलो मैं सुभाए की पुछ लिया बाबा जी ने, मैं जी तुसी भी हुण तो सुते सी हाले, तो तुसी हाले उठ खड़े। उनका नाम से भाई अमनदीप सिंह, मेरे को कॉन्टैक्ट हाले भी है उन्होंने, पर गलबात उदू बाद कदे भी नहीं हुई उन्होंने, मैं कॉन्टैक्ट जद ही ले लिया से। उन्होंने मैंने कहा जी असी 5 सिंह ड्यूटी करदा मैं जी अमृत छकाउ, मैंने उदो पता नहीं सी 5 सिंह कि होंगे, मैं न्याणा से उदों। तो सानू कहिंदा भी इह सख्त हदायत आ महापुरशां वल्लों भी तुसी सिमरन बंदगी अपने सही समय सिर करनी है, जदों भी सौना पर सिमरन बंदगी नाल जुड़े रहना। मैं बड़ा प्रभावित होया, मैं चंगा लगे, फिर मैं उन्होंने कॉन्टैक्ट लिया। ये टकसाली जीवन की अध्यात्मिकता मौजूदा समय में आप तर्क वितर्क ला के कह दें भी जी चलो जिहड़ा बंदा लेट पिया उठू किवें, पर टकसाली जीवन के जिहड़ा नेम नूं निभाउणा बहुत ही जोर दिता गया इस जीवन के उत्ते। तुसीं जिहे जिहे भी हैगे क्योंकि गुरु साहब के पाए पूर ने उपर चल जाने गे। गुरु साहब जी ने जंग समय भी नितनेम नहीं छड्डिया, इस तरह जो टकसाली सिंह ने या टकसाल संप्रदाय जी ये ही जोर दिता जाता, पर पक्ता दी जाती है कि तुसीं ये जीवन निभाउणा। संत ज्ञानी करतार सिंह जी खालसा इन्हां दा जीवन भी एक बड़ा नितनेमी सेवा सिमरन वाला रहा। इन्हों का जोड़ा इन्हों मैं संबंध में परचा लिखा सी, पर मैं कुछ मुख मुख गल आप जी के सन्मुख साझिया करा। संत जी का जोड़ा जन्म 4 अक्टूबर 1932 ईस्वी में पिंड भूरे कोने के होया, क्योंकि ये पहला जोड़ा भूरा कोना सी तहसील कसूर जिला लाहौर में, पर अजक तहसील पट्टी जिला तरन तारण के। जिहड़ा संत जी का परिवारक जीवन से उहदे विच जिहड़ी इन्हां दी विरासत सी उह बड़ी गुरसिखी वल्लों अमीर सी। संत जी के पिता जी सरदार झंडा सिंह जी जिहड़े सीगे उह बड़े गुरसिखी नाल जुड़े हुए सन, अते गुरमत दे आशे अनुसार अपना जीवन बतीत करते सन। उहनां दी दिली इच्छा सी कि जिहड़ा परिवार आ साडा उह भी गुरसिखी दे विच ही लीन रहे। इस करके संत ज्ञानी करतार सिंह जी नूं बचपन दे विच ही जिहड़ी गुरसिखी सी उह विरासत दे विच ही मिल गई सी। अते इन्हां दे माता जी जिहड़े लाभ कौर सी, इन्हां दा जन्म ते नाम संस्कार पूर्ण गुरमर्यादा अनुसार किया गया। जिवें कि हुण वी आपां टकसाली मर्यादा पढ़दे हां जां सुणदे हां, उहदे विच इक विधि दसी गई आ, उहदे अनुसार बच्चे दे जन्म तों बाद पूर्ण गुरमर्यादा अनुसार इन्हां दा बाबा बग्गा सिंह जी होए ने ग्रंथी सिंह उत्थों दे, तो उन्होंने इन्हों का जोड़ा जन्म संस्कार किया जोड़ा जो विधि हैगी है, तो नाम संस्कार भी। नाम संस्कार मौके जोड़ा पावन हुक्म आया से वो सी जैतसरी महला 5वां, कोई जन हर स्यो देवै जोर चरण गहो बखो शुभ रसना दीजै प्राण अकोर। इसे पहले अखर तो संत ज्ञानी करतार सिंह जी खालसा का नाम करतार सिंह रखा गया। विरासत बड़ी अमीर सी, बाबा झंडा सिंह जी चाहते सन कि यह गुरसिखी नाल जुड़े रहन, इस करके उन्होंने ज्ञानी करतार सिंह जी की ड्यूटी लाई कि तुसी पूरे परिवार को
ਸ਼ਹੀਦਾਂ ਸਿੰਘਾਂ ਦੀਆਂ ਗੁਰਮੁਖ ਪਿਆਰਿਆਂ ਦੀਆਂ ਜਿਹੜੀਆਂ ਜੀਵਨੀਆਂ ਨੇ ਉਹ ਸਾਖੀਆਂ ਸੁਣਾਉਣੀਆਂ ਨੇ। ਬਚਪਨ ਦੇ ਵਿੱਚ ਹੀ ਗਿਆਨੀ ਕਰਤਾਰ ਸਿੰਘ ਜੀ ਪਰਿਵਾਰ ਨੂੰ ਸ਼ਹੀਦਾਂ ਸਿੰਘਾਂ ਦੀਆਂ ਅਤੇ ਗੁਰਸਿੱਖਾਂ ਦੀਆਂ ਸਾਖੀਆਂ ਸੁਣਾਉਂਦੇ ਰਹਿੰਦੇ ਸਨ ਸਾਰੀ ਸਾਰੀ ਰਾਤ। ਮੌਜੂਦਾ ਸਮੇਂ ਵਿੱਚ ਕੀ ਆ, ਇਹ ਜਿਹੜੀ ਪਰੰਪਰਾ ਇਹ ਆਪਣੇ ਪਰਿਵਾਰਾਂ ਵਿੱਚੋਂ ਲਗਭਗ ਖੁਸਦੀ ਜਾ ਰਹੀ ਆ, ਇਸ ਨੂੰ ਮੁੜ ਕਾਇਮ ਕਰਨ ਦੀ ਲੋੜ ਹੈ। ਜਿਹੜੀ ਪਿੰਡ ਮੁੱਢਲੀ ਵਿੱਦਿਆ ਸੀ ਉਹਨਾਂ ਨੇ ਪਿੰਡ ਦੇ ਹੀ ਬਾਬਾ ਬੱਗਾ ਸਿੰਘ ਜੀ, ਜਿਨ੍ਹਾਂ ਨੇ ਨਾਮ ਸੰਸਕਾਰ ਕੀਤਾ ਸੀ ਉਹਨਾਂ ਦਾ, ਉਹਨਾਂ ਤੋਂ ਹੀ ਪ੍ਰਾਪਤ ਕੀਤੀ। ਗੁਰਮੁਖੀ ਦੇ ਅੱਖਰ ਪੜ੍ਹਨੇ ਸ਼ੁਰੂ ਕੀਤੇ ਅਤੇ ਫਿਰ ਉਹਨਾਂ ਨੇ ਜਿਹੜੀ ਦੁਨਿਆਵੀ ਵਿੱਦਿਆ ਸੀ ਸਕੂਲੀ ਵਿੱਦਿਆ, ਉਹ ਖੇਮ ਕਰਨ ਜਿਹੜਾ ਸੀਗਾ ਸਰਕਾਰੀ ਸਕੂਲ ਉੱਥੋਂ ਪ੍ਰਾਪਤ ਕੀਤੀ। ਉਸ ਤੋਂ ਬਾਅਦ 9ਵੀਂ ਅਤੇ 10ਵੀਂ ਇੱਕੋ ਸਾਲ ਦੇ ਵਿੱਚ ਨੈਸ਼ਨਲ ਹਾਈ ਸਕੂਲ ਭਿੱਖੀਵਿੰਡ ਅਤੇ ਖਾਲਸਾ ਕਾਲਜ ਤੋਂ FA ਦੀ ਡਿਗਰੀ ਹਾਸਲ ਕੀਤੀ। ਖਾਲਸਾ ਕਾਲਜ ਪੜ੍ਹਦੇ ਉਹਨਾਂ ਦੇ ਜੀਵਨ ਵਿੱਚ ਇੱਕ ਬੜੀ ਅਜੀਬ ਗੱਲ ਚੱਲੀ ਕਿ ਜਿਸ ਟਾਈਮ ਉਹ ਪੜ੍ਹਦੇ ਹੁੰਦੇ ਸੀ ਜਾਂ ਕਲਾਸਾਂ ਲਗਾਉਂਦੇ ਸੀ ਜਾਂ ਵਿਹਲਾ ਸਮਾਂ ਹੁੰਦਾ ਸੀ, ਉਸ ਵੇਲੇ ਉਹ ਨਾਮ ਸਿਮਰਨ ਦੇ ਵਿੱਚ ਲੀਨ ਰਹਿੰਦੇ ਸੀ, ਸਿਮਰਨ ਕਰਦੇ ਰਹਿੰਦੇ ਸੀ। ਅਧਿਆਤਮਿਕ ਜੀਵਨ ਦੀ ਇੱਕ ਮਿਸਾਲ ਆ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ। ਅਤੇ ਉਹਨਾਂ ਨੇ ਜਦੋਂ ਵਿਹਲਾ ਟਾਈਮ ਹੋਣਾ ਸ਼੍ਰੀ ਦਰਬਾਰ ਸਾਹਿਬ ਜਾ ਕੇ ਕੀਰਤਨ ਵੀ ਮਨ ਲਾ ਕੇ ਸੁਣਨਾ, ਭਾਵ ਕਿ ਉਹਨਾਂ ਨੇ ਸੰਸਾਰਿਕ ਵਿੱਦਿਆ ਦੇ ਨਾਲ ਨਾਲ ਗੁਰਸਿੱਖੀ ਜੀਵਨ ਨੂੰ ਨਿਭਾਉਣਾ ਸ਼ੁਰੂ ਕਰਤਾ ਸੀ। ਫਿਰ ਉਸ ਤੋਂ ਬਾਅਦ ਉਹਨਾਂ ਦਾ ਜਦੋਂ ਵੱਡੇ ਹੋਏ 1950 ਦੇ ਵਿੱਚ 18 ਸਾਲ ਦੀ ਉਮਰ ਦੇ ਵਿੱਚ ਆਨੰਦ ਕਾਰਜ ਕੀਤਾ ਗਿਆ ਪਿੰਡ ਭੈਣੀ ਜੱਸਾ ਦੇ ਸਰਦਾਰ ਕਰਤਾਰ ਸਿੰਘ ਦੀ ਸਪੁੱਤਰੀ ਬੀਬੀ ਨਰਨ ਕੌਰ ਜੀ ਨਾਲ ਹੋਇਆ ਆਨੰਦ ਸੰਸਕਾਰ। ਉਹਨਾਂ ਦੇ ਦੋ ਬੇਟੇ ਹੋਏ, ਭਾਈ ਅਮਰੀਕ ਸਿੰਘ ਜੀ ਜਿਹੜੇ ਸ਼ਹੀਦ ਹੋਏ ਅਤੇ ਭਾਈ ਮਨਜੀਤ ਸਿੰਘ ਜੀ। ਭਾਈ ਅਮਰੀਕ ਸਿੰਘ ਜੀ ਦਾ ਨਾਮ ਹਰਭਜਨ ਸਿੰਘ ਵੀ ਮਿਲਦਾ ਹੈ ਆਪਾਂ ਨੂੰ। ਫਿਰ ਕੀ ਸੀ, ਸੰਤਾਂ ਨੇ ਦੁਨਿਆਵੀ ਜੀਵਨ ਬਿਤਾਉਂਦਿਆਂ ਖੇਤੀਬਾੜੀ ਵੀ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੇ 7-8 ਮਹੀਨੇ ਲਗਭਗ ਸ਼੍ਰੀ ਮੁਕਤਸਰ ਸਾਹਿਬ ਵਿਖੇ ਟੁੱਟੀ ਗੰਢੀ ਵਿਖੇ ਚੱਕਬੰਦੀ ਵਿੱਚ ਪਟਵਾਰ ਦੀ ਸਰਵਿਸ ਵੀ ਕੀਤੀ। ਉੱਥੋਂ ਉਹਨਾਂ ਦੇ ਭੂਆ ਜੀ ਲੜਕੇ ਸੀ ਭਗਤ ਉਜਾਗਰ ਸਿੰਘ ਜੀ, ਉਹ ਉਹਨਾਂ ਨੇ ਬੇਨਤੀ ਕੀਤੀ ਕਿ ਹਜ਼ੂਰ ਸਾਹਿਬ ਚੱਲਣਾ। 1957 ਦੇ ਵਿੱਚ ਉਹ ਨੌਕਰੀ ਤੋਂ ਅਸਤੀਫਾ ਦੇ ਕੇ ਹਜ਼ੂਰ ਸਾਹਿਬ ਚਲੇ ਗਏ। ਉਸ ਤੋਂ ਬਾਅਦ ਆ ਕੇ ਉਹਨਾਂ ਨੇ ਭਿੰਡਰਾਂ ਵਾਲੇ ਜੱਥੇ ਵਿੱਚ ਸ਼ਮੂਲੀਅਤ ਕੀਤੀ। ਭਗਤ ਉਜਾਗਰ ਸਿੰਘ ਜੀ ਨੇ ਉਹਨਾਂ ਨੂੰ ਟਕਸਾਲ ਦੇ ਜੱਥੇ ਭਿੰਡਰਾਂ ਵਿਖੇ ਲੈ ਕੇ ਗਏ, ਜਿੱਥੇ ਕਿ ਉਹਨਾਂ ਦਾ ਮਿਲਾਪ ਜਿਹੜਾ ਸੰਤ ਗਿਆਨੀ ਗੁਰਬਚਨ ਸਿੰਘ ਜੀ ਨਾਲ ਹੋਇਆ। ਅਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਨੂੰ ਵਿੱਦਿਆ ਪੜ੍ਹਾਉਣ ਦੀ ਡਿਊਟੀ ਗਿਆਨੀ ਨਰਿੰਜਣ ਸਿੰਘ ਵੈਦ ਜੀ ਹੋਏ ਨੇ ਉਹਨਾਂ ਦੀ ਲਗਾਈ। ਗਿਆਨੀ ਨਰਿੰਜਣ ਸਿੰਘ ਜੀ ਵੈਦ ਕਾਫੀ ਵਿਦਵਾਨ ਸ਼ਖਸੀਅਤ ਸਨ, ਕਿਉਂਕਿ ਉਹਨਾਂ ਨੇ ਪਿੰਡ ਬੋਪਾ ਰਾਏ ਕਲਾਂ ਵਿਖੇ ਕਾਫੀ ਲੰਬਾ ਸਮਾਂ ਜਿਹੜੀ ਵਿਦਿਆਰਥੀਆਂ ਨੂੰ ਵਿੱਦਿਆ ਬਖਸ਼ਿਸ਼ ਕੀਤੀ। ਚਲੋ ਮਾੜੀ ਕਿਸਮਤ ਜਾਂ ਮੰਦਭਾਗਾ, ਸਾਡੇ ਪਿੰਡ ਦੇ ਲਾਗੇ ਹੀ ਆ ਬੋਪਾ ਰਾਏ ਕਲਾਂ, ਅਸੀਂ ਉਹਨਾਂ ਨੂੰ ਬਹੁਤਾ ਮਿਲ ਨਹੀਂ ਸਕੇ ਜਾਂ ਸਿੱਖਿਆ ਨਹੀਂ ਲੈ ਸਕੇ, ਪਰ ਉਹਨਾਂ ਦੇ ਜਿਹੜੀ ਵਡਿਆਈ ਸੀ ਉਹ ਕਾਫੀ ਅਸੀਂ ਸ਼੍ਰਵਣ ਕੀਤੀ ਆ ਉੱਥੋਂ ਦੇ ਵਿਦਿਆਰਥੀਆਂ ਕੋਲੋਂ ਜਾਂ ਆਪਣੇ ਦੋਸਤਾਂ ਮਿੱਤਰਾਂ ਕੋਲੋਂ। ਸੰਤ ਗਿਆਨੀ ਗੁਰਬਚਨ ਸਿੰਘ ਜੀ ਆਪ ਵੀ ਸੰਤ ਗਿਆਨੀ ਕਰਤਾਰ ਸਿੰਘ ਜੀ ਨੂੰ ਵਿੱਦਿਆ ਦਿੰਦੇ ਸਨ, ਭਾਵੇਂ ਕਿ ਜੱਥੇ ਵਿੱਚ ਬਹੁਤ ਸਾਰੇ ਵਿਦਿਆਰਥੀ ਸੀਗੇ, ਪਰ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਵਿੱਚ ਵਿਸ਼ੇਸ਼ ਗੁਣ ਸੀ ਕਿ ਉਹ ਗੱਲ ਨੂੰ ਬਹੁਤ ਛੇਤੀ ਪਕੜਦੇ ਔਰ ਯਾਦ ਕਰਦੇ, ਜਿਹੜਾ ਲਰਨਿੰਗ ਪ੍ਰੋਸੈਸ ਸੀ ਉਹਨਾਂ ਦਾ ਬਹੁਤ ਤੇਜ਼ ਸੀ, ਇਸ ਕਰਕੇ ਉਹ ਬਾਕੀ ਵਿਦਿਆਰਥੀਆਂ ਨਾਲੋਂ ਅੱਗੇ ਚੱਲਦੇ ਸਨ। ਬਾਅਦ ਦੇ ਵਿੱਚ ਕੀ ਹੋਇਆ, ਜਦੋਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਸੰਤਾਂ ਦੇ ਵਿਸ਼ੇਸ਼ ਗੁਣਾਂ ਨੂੰ ਦੇਖਦੇ ਹੋਏ ਟਕਸਾਲ ਦੀ ਜ਼ਿੰਮੇਵਾਰੀ ਉਹਨਾਂ ਨੂੰ ਦੇਣ ਦਾ ਮਨ ਬਣਾਇਆ। ਜੋ ਭਿੰਡਰ ਕਲਾਂ ਵਿਖੇ ਭਾਦਰੋਂ ਦਾ ਜੋੜ ਮੇਲਾ ਚੱਲ ਰਿਹਾ ਸੀ ਤਾਂ ਉਹਨਾਂ ਨੇ ਇਸ਼ਾਰੇ ਮਾਤਰ ਸੰਤ ਗਿਆਨੀ ਕਰਤਾਰ ਸਿੰਘ ਜੀ ਨੂੰ ਆਖ ਦਿੱਤਾ ਸੀ ਕਿ ਤੁਹਾਨੂੰ ਟਕਸਾਲ ਦੀ ਸੇਵਾ ਸੌਂਪਣੀ ਹੈ। ਉਸ ਤੋਂ ਬਾਅਦ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਜਿਸ ਵੇਲੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 300 ਸਾਲਾ ਮਨਾਇਆ ਜਾ ਰਿਹਾ ਸੀ ਤਾਂ ਉੱਥੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਸਰੋ ਭਾਵ ਦੇ ਕੇ ਸੰਤ ਗਿਆਨੀ ਕਰਤਾਰ ਸਿੰਘ ਜੀ ਨੂੰ ਐਲਾਨ ਕਰਤਾ ਸੀ ਵੀ ਅਸੀਂ ਇਹਨਾਂ ਨੂੰ ਸੇਵਾ ਦੇਵਾਂਗੇ। ਉਸ ਵੇਲੇ ਜਿਹੜਾ
महापुरशां ने संत ज्ञानी गुरबचन सिंह जी ने लंबी अरदास की, हुक्मनामा लिया। हुक्मनामा आया सी सोरठ महला पंजवा, तन संतन का, धन संतन का, मन संतन का किया, संत प्रसाद हर नाम ते आया, सर्ब कुशल तब थी। इस तो बाद जुलाई 1969 विच मेहते विखे संत ज्ञानी करतार सिंह जी खालसा नूं लखां दे इकट्ठ विच महापुरखां दे बचना अनुसार संप्रदाय दे मुखी वजों तख्तां वल्लों सारियां संप्रदावां वल्लों डेरेदारां वल्लों साधुआं वल्लों जथेबंदियां वल्लों अते संगतां वल्लों सरोह पाए दित्ते गए। आखिरी समां नाल सचखंड पियाना जिस वेले पिंड मलसीहां उत्थों इन्हां ने जत्थे समेत सोलन जाना सी। सोलन इधर वाया फिरोजपुर रोड लुधियाणे इंजन जिहड़ा वो रोड काफ़ी पुराने समय में कह दिया खतरनाक सी, चलता ज़्यादा सी। उत्थे लागे अगे जो गए हसनपुर पिंड है, किताबों में सोर्सों के हुसैनपुर मिलता पर मेरा इलाका होने करके मैं पता भी हसनपुर पिंड हो। तो उत्थे नेड़े जाके संतां दी गड्डी का एक्सीडेंट हो गया। उस तो बाद लुधियाणा CMC हॉस्पिटल में उन्होंने दाखिल करवाया गया जिथे कि 13 दिन रहे। 13 दिन रहने तो बाद महापुरश अकाल चलाना कर गए। सोर्सों तो पता लगता कि जो 13 का अंकड़ा संत ज्ञानी करतार सिंह जी नाल खास तौर पर निभिया कई रूपों में। जो संत ज्ञानी गुरबचन सिंह जी ने परिक्रमा की उदों भी 13 परिक्रमा कीतिया सन। तो 13 दिन हॉस्पिटल रहे हो, दमदमी टकसाल के 13वें मुखी बने। इस तरह की होर बहुत सारी घटनावान जिन्हों के 13 अंक इतफाके कह लो, गुरु महाराज वालों कह लो, कुछ भी कह लो, 13 अंक का खास रिश्ता इन्होंने लिया। यह सी इन्हों का संखेप जीवन। तो इन्होंने अपने जीवन के थोड़ा समय दमदमी टकसाल के मुखी रहे। उस समय के इन्होंने बहुत व्डे कार्ज किए और उस तो पहला भी करते रहे, मुखी बनने तो पहला बाद दे विच भी करते रहे। उहदे विच इन्हां दे जिहड़े प्रमुख कार्ज ने उन्होंने मैं थोड़ा जिहा कलैक्ट कर सके हैं जिहड़े आपां अध शताब्दी मना रहे हैं अज मेहते विखे मुख केंद्र की। इहदे विच संत ज्ञानी करतार सिंह जी की खास भूमिका, क्योंकि जदों ज्ञानी गुरबचन सिंह चढ़ाई कर गए 1969 दे विच, तो उस तो बाद जी उस स्थान की मुख केंद्र स्थापित करने की कार सेवा सी जिम्मेवारी वह सारी संत ज्ञानी करतार सिंह जी खालसा के उपर आ गई। उन्होंने इतने जिहड़ा स्थान बनाया 69 फुट उच्चा बनाया, क्योंकि संत ज्ञानी गुरबचन सिंह जी की जी आयु सी वह भी 69 साल सी। जिहड़ा 2 एकड़ का एरिया सी और 25 फुट डूंगा यह छप्पड़ सी उस वेले, 2 एकड़ का एरिया और 25 फुट डूंगा 1969 के पूरना बहुत औखा काम सीगा। उहदे विच इन्होंने दिन रात सेवा की, तपश तां पूरी गर्मी का महीना सी, आप सेवा करते, संगतां तों सेवा करवाउंदे, नाल नाल सिमरन भी करते और संगतां नूं हौसला भी दिंदे। इस तरह करके इन्होंने बहुत ही जल्दी जिहड़ा स्थान सी मुख केंद्र सी स्थापित कर दिता। यह महापुरशां की घालना का नतीजा सी कि वह केंद्र स्थापित होया। दूजे नंबर पर इन्हां दी जिहड़ी किसी खास देण सी अकैडमिकली कह लो, विद्यक तौर पर कह लो, जिहड़े 1964-65 दे विच श्री गुरु ग्रंथ साहिब जी जिहड़े सरूप सी पत्थर छापे वाले छापने सी, वह ब्लॉक तैयार किए, क्योंकि पत्थर छापे के ब्लॉक ही होंदे आ, ब्लॉक का पेपर के उपर वजदा तो वह अक्षर छपते हैं जिस तरह स्टैंप होंगी। वो ब्लॉकों की अक्षर सी उन्होंने तरतीब करने लई श्रोमणी कमेटी को जिहड़ी निगाह गई विधवता दे तौर पर भी ये कार्ज नूं कौन चाड़ सकता पूरा, तो वह जिहड़ी निगाह सी वह आके टिकी दमदमी टकसाल के उपर ज्ञानी गुरबचन सिंह जी के उपर। उन्हां दी ड्यूटी लाई गई उदों, तो उन्होंने ये सेवा चलो मंजूर की। उस तो बाद काफ़ी समा च रुक के जो सिंघां दी ड्यूटी लाई उहदे विच संत ज्ञानी करतार सिंह जी अते नाल होर सिंघ ला के उन्हां दी ड्यूटी लाई भी कि तुसीं ये कार्ज करना। उस समय दे विच
ਹਿੰਦ ਪਾਕ ਦਾ ਜੰਗ ਲੱਗਿਆ ਹੋਇਆ ਸੀ। ਹਿੰਦ ਪਾਕ ਦੇ ਜੰਗ ਵੇਲੇ ਜਿਹੜਾ ਇਲਾਕਾ ਸੀ, ਸੰਤਾਂ ਦਾ ਪਿੰਡ ਸੀ, ਉਹ ਬਿਲਕੁਲ ਬਾਰਡਰ 'ਤੇ ਆ, ਖਤਰਾ ਜ਼ਿਆਦਾ ਸੀ, ਗੋਲਾ ਬਰੂਦ ਵਰ ਰਿਹਾ ਸੀ, ਟੈਂਕਾਂ ਦੀ ਵੀ ਵਿਛਾੜ ਹੋ ਰਹੀ ਸੀ। ਪਰ ਸੰਤਾਂ ਨੇ ਆਪਣੇ ਪਿੰਡ ਦੀ ਪਰਵਾਹ ਨਾ ਕਰਦੇ ਹੋਏ ਜਿਹੜਾ ਇਹ ਕਾਰਜ ਮਹਾਂਪੁਰਸ਼ਾਂ ਵੱਲੋਂ ਸੌਂਪਿਆ ਗਿਆ ਸੀ, ਉਹਨੂੰ ਬੜੀ ਦ੍ਰਿੜਤਾ ਨਾਲ ਅਤੇ ਮਿਹਨਤ ਨਾਲ ਪੂਰਾ ਕੀਤਾ। ਭਾਵ ਕਿ ਉਹ ਮਹਾਂਪੁਰਸ਼ਾਂ ਦਾ ਹੁਕਮ ਸੀ, ਉਹਨੂੰ ਕਦੇ ਵੀ ਮੋੜਦੇ ਨਹੀਂ ਸੀ ਅਤੇ ਗੁਰਸਿੱਖੀ ਲਈ, ਸੇਵਾ ਲਈ ਤਤਪਰ ਰਹਿੰਦੇ ਸੀ, ਕਿਉਂਕਿ ਉਹਨਾਂ ਨੇ ਆਪਣਾ ਜੀਵਨ ਸਿੱਖੀ ਲਈ ਝੋਕ ਦਿੱਤਾ ਸੀ। ਮਹਾਂਪੁਰਸ਼ਾਂ ਦੇ ਵਿੱਚ ਸਿੱਖੀ ਪ੍ਰਚਾਰ ਲਈ ਬਹੁਤ ਤੜਪ ਰਹਿੰਦੀ ਸੀ, ਉਹ ਹਮੇਸ਼ਾ ਤਤਪਰ ਰਹਿੰਦੇ ਸੀ, ਸੋਚਦੇ ਸੀ ਕਿ ਸਿੱਖੀ ਦਾ ਪ੍ਰਚਾਰ ਕਿਸ ਤਰ੍ਹਾਂ ਕੀਤਾ ਜਾਵੇ। ਬਹੁਤ ਸਾਰੇ ਲੋਕ ਸੀ ਜਿਹੜੇ ਪਤਿਤ ਹੋ ਰਹੇ ਸੀ, ਉਹਨਾਂ ਦੀ ਬੜੀ ਚਿੰਤਾ ਕਰਦੇ ਸੀ। ਪ੍ਰਬੁੱਧ ਵਿਦਵਾਨਾਂ ਨਾਲ, ਵਿਚਾਰਵਾਨਾਂ ਨਾਲ ਹਮੇਸ਼ਾ ਵਿਚਾਰ ਕਰਦੇ ਰਹਿੰਦੇ ਸੀ ਕਿ ਕਿਸ ਤਰ੍ਹਾਂ ਜਿਹੜੇ ਮਨੁੱਖਤਾ ਜਾਂ ਲੋਕ ਨੇ ਪਤਿਤ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਗੁਰਸਿੱਖੀ ਵੱਲ ਮੋੜਿਆ ਜਾਵੇ। ਜਿਹੜਾ ਇਹ ਚਿੰਤਨ ਕਰਨਾ ਹੁੰਦਾ, ਇਹ ਵੀ ਇੱਕ ਸੇਵਾ ਦੇ ਵਿੱਚ ਹੁੰਦਾ। ਜਦੋਂ ਕੋਈ ਵੀ ਕਾਰਜ ਨੂੰ ਆਪਾਂ ਪ੍ਰੈਕਟੀਕਲੀ ਐਕਟਿਵ ਫੋਰਮ ਦੇ ਵਿੱਚ ਕਰਦੇ ਹਾਂ, ਤਾਂ ਉਸ ਤੋਂ ਪਹਿਲਾਂ ਉਹ ਤੁਹਾਡੇ ਦਿਮਾਗ ਦੇ ਵਿੱਚ ਪ੍ਰੈਕਟਿਸ ਕਰਦਾ। ਜਿਹੜੇ ਦਿਮਾਗ ਦੇ ਵਿੱਚ ਤੁਸੀਂ ਸੋਚਣਾ, ਉਹ ਵੀ ਇੱਕ ਸੇਵਾ ਦੇ ਵਿੱਚ ਹੀ ਹੁੰਦਾ। ਕਿਸੇ ਨੇ ਵਿਚਾਰ ਦੇਣੇ, ਉਹ ਵੀ ਇੱਕ ਚਿੰਤਨ ਵੀ ਇੱਕ ਸੇਵਾ ਦੇ ਵਿੱਚ ਹੋਇਆ। ਸੰਤ ਹਮੇਸ਼ਾ ਸੋਚਦੇ ਰਹਿੰਦੇ ਸੀ ਅਤੇ ਸਿੱਖੀ ਪ੍ਰਚਾਰ ਨੂੰ ਉਹਨਾਂ ਨੇ ਬਹੁਤ ਹੀ ਡਟ ਕੇ ਕੀਤਾ। ਇੱਕ ਵਾਰ ਦੀ ਘਟਨਾ ਇੱਕ ਸਲੌਦੀ ਸਿੰਘਾਂ ਦੀ, ਉੱਥੇ ਸੰਤਾਂ ਨੇ ਪ੍ਰਚਾਰ ਕਰਨ ਲਈ ਜਾਣਾ ਸੀ। ਜਦੋਂ ਸਲੌਦੀ ਸਿੰਘਾਂ ਦੇ ਪਿੰਡ ਵਿੱਚ ਬੜੇ ਮਹਾਂਪੁਰਸ਼, ਪਿੰਡ ਦੇ ਵੜਦਿਆਂ ਸਾਰ ਹੀ ਇੱਕ ਬੋਰਡ ਲੱਗਿਆ ਸੀਗਾ, ਉਹਦੇ ਵਿੱਚ ਲਿਖਿਆ ਸੀ ਠੇਕਾ ਸ਼ਰਾਬ ਦੇਸੀ ਸਲੌਦੀ ਸਿੰਘਾਂ ਦੀ। ਤਾਂ ਮਹਾਂਪੁਰਸ਼ਾਂ ਦੇ ਮਨ ਨੂੰ ਬੜੀ ਇਹ ਠੇਸ ਵੱਜੀ, ਤਾਂ ਉੱਥੇ ਉਹਨਾਂ ਨੇ ਕੋਈ ਡਟ ਕੇ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਸਮਝਾਇਆ ਵੀ ਇਹ ਸਲੌਦੀ ਸਿੰਘਾਂ ਦੀ ਆ, ਇਹ ਕਿਉਂਕਿ ਬੱਬਰ ਅਕਾਲੀਆਂ ਦੇ ਵਿੱਚ ਦਾ ਪਿੰਡ ਹੈ, ਅਤੇ ਤੁਸੀਂ ਕਿਹੜੇ ਪਾਸੇ ਤੁਰੇ ਹੋਏ ਹੋ। ਤਾਂ ਪਿੰਡ ਦੀ ਪੰਚਾਇਤ ਨੇ ਮਤਾ ਪਾਸ ਕਰਕੇ ਉਹ ਠੇਕਾ ਚੁਕਵਾਇਆ ਅਤੇ ਉਹਤੇ 170 ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ। ਇਹ ਸੰਤਾਂ ਦੀ ਪ੍ਰਾਪਤੀ ਸੀ, ਕਿਉਂਕਿ ਉਹਨਾਂ ਦਾ ਖੁਦ ਆਪਣਾ ਐਡਾ ਜੀਵਨ ਤਕੜਾ ਸੀ ਕਿ ਸਾਧਿਆ ਹੋਇਆ ਜੀਵਨ ਸੀ, ਅਤੇ ਉਹਨਾਂ ਦੇ ਸ਼ਬਦਾਂ ਤੋਂ ਕੋਈ ਵੀ ਪ੍ਰਭਾਵਿਤ ਹੋ ਜਾਂਦਾ ਸੀ, ਬਹੁਤ ਜਲਦੀ ਹੁੰਦਾ ਸੀਗਾ। ਉਹਨਾਂ ਦੇ ਪ੍ਰਚਾਰ ਦੇ ਵਿੱਚ ਉਹਨਾਂ ਨੇ ਐਮਰਜੈਂਸੀ ਦੇ ਘੁੱਟਮੇ ਮਾਹੌਲ ਵਿੱਚ ਵੀ ਪ੍ਰਚਾਰ ਨੂੰ ਆਪਣੇ ਤੇਜ਼ੀ ਰੱਖਿਆ ਅਤੇ ਉਹਨਾਂ ਨੇ ਲਗਭਗ 37 ਜਲੂਸ ਕੱਢੇ, ਜਿਨ੍ਹਾਂ ਦੇ ਵਿੱਚ ਉਹ ਹੋ ਕੇ 15-15 ਘੰਟੇ ਖੜ੍ਹੇ ਹੋ ਕੇ ਪ੍ਰਚਾਰ ਕਰਦੇ ਸੀਗੇ। ਜਦੋਂ ਪਿੰਡਾਂ ਵਿੱਚ ਜਲੂਸ ਜਾਣਾ, ਲਗਾਤਾਰ ਉਹਨਾਂ ਨੇ 15-15 ਘੰਟੇ ਵੀ ਲੱਗ ਜਾਣੇ। ਇਹ ਜਜ਼ਬਾ ਸੀ ਸਿੱਖੀ ਪ੍ਰਚਾਰ ਦਾ ਉਹਨਾਂ ਦੇ ਵਿੱਚ। ਇੱਕ ਧਾਰਨਾ ਆਮ ਕਰਕੇ ਪੜ੍ਹਿਆ ਕਰਦੇ ਸੀ ਉਹ, ਜਿੱਥੋਂ ਪ੍ਰਚਾਰ ਸ਼ੁਰੂ ਕਰਦੇ ਸੀ ਅਤੇ ਸੰਗਤਾਂ ਤੋਂ ਕਹਾਉਂਦੇ ਹੁੰਦੇ ਸੀਗੇ। ਉਹ ਬਾਅਦ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਪਿੰਡਾਂ ਵਾਲੇ, ਉਹ ਵੀ ਪੜ੍ਹਦੇ ਰਹੇ ਨੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਉਹਨਾਂ ਦੀ ਅੰਦਰਲੀ ਆਵਾਜ਼ ਸੀ ਕਿ ਅੰਦਰੋਂ ਨਿਕਲਦੀ ਸੀ ਆਵਾਜ਼ ਕਿ ਇੰਨਾ ਉਹਨਾਂ ਨੇ ਆਪਦਾ ਆਪਣਾ ਸੀਸ ਆਪਣਾ ਆਪਾ ਸਿੱਖੀ ਪ੍ਰਚਾਰ ਲਈ ਝੋਕਿਆ ਹੋਇਆ ਸੀਗਾ। ਇਹਦੇ ਨਾਲ ਨਾਲ ਉਹ ਸ਼ਸਤਰ ਵਿੱਦਿਆ ਗੱਤਕਾ ਦੇ ਵੀ ਵਿਦਿਆਰਥੀਆਂ ਨੂੰ ਸਿਖਾਉਣ ਦੇ ਚਾਹਵਾਨ ਸੀਗੇ ਅਤੇ ਗੁਰਬਾਣੀ ਦੇ ਸਤਿਕਾਰ ਲਈ ਅਤਿਅੰਤ ਪਹਿਰਾ ਉਹਨਾਂ ਦਾ ਜੀਵਨ ਦੇ ਵਿੱਚ ਸੀ, ਕਿਉਂਕਿ ਕਿਸੇ ਤੋਂ ਵੀ ਉਹ ਗੁਰਬਾਣੀ ਦੇ ਇੱਕ ਜੇ ਕੋਈ ਉਲਟ ਕਹਿੰਦਾ ਸੀ ਤਾਂ ਉਹ ਜਿੱਡਾ ਮਰਜ਼ੀ ਕੋਈ ਲੀਡਰ ਹੋਵੇ, ਜਿੱਦਾਂ ਮਰਜ਼ੀ ਬੰਦਾ ਹੋਵੇ ਪਹੁੰਚ ਵਾਲਾ, ਤਾਂ ਉਹਨੂੰ ਸਪਸ਼ਟ ਸ਼ਬਦਾਂ ਵਿੱਚ ਕਹਿਣ ਦੇ ਉਹ ਤਤਪਰ ਰਹਿੰਦੇ ਸੀ ਅਤੇ ਕਹਿ ਦਿੰਦੇ ਸੀ ਗੱਲ ਮੂੰਹ 'ਤੇ, ਕਿਉਂਕਿ ਉਹਨਾਂ ਨੇ ਅੰਦਰ ਉਹਨਾਂ ਉੱਪਰ ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਮਿਹਰ ਹੀ ਇੰਨੀ ਸੀ ਕਿ ਉਹਨਾਂ ਵਿੱਚ ਨਿਰਭੈਤਾ ਅਤੇ ਗੁਣ ਜਿਹੜੇ ਉਹ ਭਰੇ ਹੋਏ ਸੀਗੇ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੇ ਸਮੁੱਚੇ ਜੀਵਨ ਦੇ ਵਿੱਚ ਸਿਰ ਤੋੜ ਮਿਹਨਤ ਪ੍ਰਚਾਰ ਕੀਤਾ ਅਤੇ ਸੰਗਤਾਂ ਨੂੰ ਗੁਰਸਿੱਖੀ ਨਾਲ ਜੋੜਿਆ, ਜਿਹੜਾ ਮਹਿਤਾ ਕੇਂਦਰ ਆ ਇਹ ਸਥਾਪਿਤ ਕੀਤਾ। ਇੰਨੀਆਂ ਬੇਨਤੀਆਂ ਕਰਦਾ ਮੈਂ, ਖਿਮਾ ਦਾ ਜਾਚਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।